कदी मेरी वीडियो आनी आ उर्दू च तो कदी आनी आ पंजाबी च, तो परेशान नहीं होना। ठीक है तो शुरू करते हैं। ਮੈਨੂੰ ਪਤਾ ਹੁੰਦਾ ਨਾ ਕਿ ਪੜ੍ਹ ਲੈ ਕੇ ਆ ਕੁਛ ਕਰਨਾ ਸੀ ਤੇ ਮੈਂ ਕਦੇ ਪੜ੍ਹਨਾ ਹੀ ਨਹੀਂ ਸੀ। ਬਚਪਨ ਤੋਂ ਜਵਾਨੀ ਤੱਕ ਇਹ ਹੀ ਸੁਣਿਆ ਸੀ, ਪੜ੍ਹ ਜਾ ਪੜ੍ਹ ਜਾ ਪੜ੍ਹ ਜਾ। ਅੱਜ ਪੜ੍ਹ ਕੇ ਕੀ ਕਰਨੀ ਆ? ਬਰਤਨ ਵੀ ਧੋਣੀ ਆ, ਸਫਾਈਆਂ ਵੀ ਕਰਨੀਆਂ, ਕੱਪੜੇ ਵੀ ਧੋਣੇ। ਦੱਸੋ ਇੱਥੇ ਕਿਹੜੀ ਕਿਤਾਬ ਮੈਂ ਕੱਛੇ ਮਾਰੀ ਹੋਈ ਜਿਹਨੂੰ ਪੜ੍ਹ ਕੇ ਮੈਂ ਸਾਰਾ ਕੁਝ ਕਰਨਾ ਸੀ? ਚਲੋ ਕੋਈ ਜੱਜ ਵਕੀਲ ਵੀ ਬਣ ਜਾਂਦੀ ਤੇ ਪਤਾ ਲੱਗਦਾ ਮੈਂ ਪੜ੍ਹੀ ਲਿਖੀ। ਕਸਮੇ ਰੁੱਲ ਗਏ ਪੜ੍ਹ ਕੇ, ਫੀਸਾਂ ਬਰਬਾਦ ਕਰ ਛੜੀ, ਡਿਗਰੀਆਂ ਸਾਰੀਆਂ ਚੁੱਲ੍ਹੇ 'ਚ ਪਈਆਂ। ਇਹ ਹੂੰ ਮੈਂ, ਐਜ ਮੇਰਾ ਘਰ ਤੇ ਕਰਨੇ ਨੇ ਮੈਨੂੰ ਸਾਰੇ ਕੰਮ। ਇੱਥੇ ਸਾਰੀ ਤਿਆਰੀ ਹੋ ਰਹੀ ਕਿ ਸਾਰਿਆਂ ਨੇ ਆ ਕੇ ਖਾਣਾ ਖਾਣਾ, ਸਾਫ ਫਰਸ਼ ਤੇ ਟੁਰਨੇ ਤੇ ਸਾਫ ਹੀ ਬਿਸਤਰ ਤੇ ਬਹਿਣਾ ਉਹਨਾਂ ਨੇ। ਸੋਫੇ ਤੇ ਮਿੱਟੀ ਨਾ ਹੋਵੇ ਤੇ ਖਾਣੇ 'ਚ ਨਮਕ ਨਾ ਬੋਤਾ ਪਈ ਹੈ। ਝਾੜੂ ਜੁੱਤੀ ਆਪਣੀ ਜਗ੍ਹਾ ਤੇ ਹੋਵੇ ਤੇ ਕਿਚਨ 'ਚੋਂ ਆਣੀ ਚਾਹੀਦੀ ਸੁੰਦੀ ਖਾਣੇ ਦੀ ਖੁਸ਼ਬੂ। ਤੇ ਜੀ ਖਾਣਾ ਥੋੜਾ ਜਿਹਾ ਠੰਡਾ ਹੋ ਜਾਏ ਤੇ ਆਪ ਤੱਤੇ ਤਵੇ ਤੇ ਬਹਿ ਜਾਂਦੇ ਨੇ ਸਾਰੇ। ਬਸ ਇੱਥੇ ਹੀ ਡਿਗਰੀ ਕੰਮ ਆਂਦੀ ਜੇ, ਜਿੱਥੇ ਚੁੱਪ ਲੱਗ ਜਾਂਦੀ ਹੈ ਤੇ ਆਪਣੇ ਆਪ ਨੂੰ 70 ਗੱਲਾਂ ਕਰਕੇ ਤੇ ਨਵੇਂ ਸਿਰੇ ਤੋਂ ਪੇਸ਼ ਹੋਣੀਆਂ। ਲੋ ਜੀ ਖਾ ਕੇ ਵੇਖੋ ਅੱਜ ਸਹੀ ਹੈ ਕਿ ਨਹੀਂ ਰੋਟੀ। ਤੇ ਫਿਰ ਸਾਰਾ ਟੱਬਰ ਇੱਕ ਪਾਸੇ ਹੋ ਕੇ ਕਹਿੰਦਾ ਸ਼ੁਕਰ ਕਰ ਆਪਣੇ ਘਰ ਤੇ ਬੈਠੀ ਹੈ ਨਾ, ਆਪਣੇ ਘਰ ਤੇ ਬੈਠੀ ਹੈ। ਪਰ ਮੇਰੇ ਖਾਬ ਕਿੱਥੇ ਗਏ ਜਿਹੜੇ ਤੁਸੀਂ ਸਾਰੀ ਉਮਰ ਪੜਾਉਣ ਦੇ ਵਾਸਤੇ ਮੈਨੂੰ ਦੱਸਦੇ ਗਏ ਸੋ? ਹਾਏ ਤੇ ਇੱਕ ਹੋਰ ਗੱਲ ਯਾਦ ਆ ਗਈ, ਡਿਗਰੀ ਕਿਧਰੇ ਤੁਹਾਡੇ ਰੱਦੀ ਦੇ ਪੇਪਰਾਂ 'ਚ ਪਈ ਹੋਣੀ। ਮੰਗਾਨੀ ਆ ਪੇਕਿਆਂ ਤੋਂ ਤੇ ਉਹਨੂੰ ਸ਼ੀਸ਼ੇ 'ਚ ਲਾ ਕੇ ਦੀਵਾਰ ਤੇ ਟੰਗ ਲਾਂਗੀ। ਤੇ ਅੱਜ ਆਪਾਂ ਬਣਾਉਣ ਲੱਗੇ ਆ ਪਿਆਜ਼। ਕੱਲੇ ਪਿਆਜ਼ ਨਹੀਂ ਬਣਾਉਣ ਲੱਗੇ ਆਪਾਂ, ਇਹਨਾਂ ਨੂੰ ਮੇਦੇ 'ਚ ਜਾਂ ਉਹਦੇ ਵਿੱਚ ਡਿਪ ਕਰਕੇ ਫਿਰ ਇਹਨਾਂ ਨੂੰ ਫਰਾਈ ਕਰਾਂਗੇ। ਤੇ ਇਹਦਾ ਤਰੀਕਾ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਪਿਆਜ਼ ਲੈ ਲੈਣਾ ਇੱਕ, ਜਿੰਨੇ ਅਫਰਾਦ ਉਹਦੇ ਹਿਸਾਬ ਨਾਲ ਤੁਸੀਂ ਪਿਆਜ਼ ਲੈ ਲਓ। ਉਹਨੂੰ ਕੱਟ ਲਓ ਗੋਲ ਗੋਲ ਕੱਟੀ ਜਾਓ ਤੇ ਉਹਨੂੰ ਅਲੱਗਾ ਕਰੀ ਜਾਓ। ਜੇ ਤੁਸੀਂ ਉਹਨੂੰ ਅਲੱਗਾ ਕਰ ਲਾਂਗੇ ਜਿੱਦਾਂ ਉਹ ਬਣ ਜਾਣਗੇ ਨਾ ਸਰਕਲ ਤਰ੍ਹਾਂ ਕੱਟਣੇ ਆ, ਠੀਕ ਆ। ਫਿਰ ਲੈਣਾ ਠੰਡਾ ਪਾਣੀ। ਇਹਨਾਂ ਨੂੰ ਕੱਟਣੇ ਤੋਂ ਬਾਅਦ ਜੇ ਆਪਾਂ ਇਹਨਾਂ ਨੂੰ ਸਰਕਲ ਦੀ ਸ਼ਕਲ ਦੇ ਦੇਣੀ ਆ। ਸਰਕਲ ਦੀ ਸ਼ਕਲ ਦੇਣੇ ਤੋਂ ਬਾਅਦ ਜੇ ਆਪਾਂ ਇਹਨਾਂ ਨੂੰ ਸੈਪਰੇਟ ਕਰ ਲੈਣਾ। ਫਿਰ ਸੈਪਰੇਟ ਕਰਨੇ ਤੋਂ ਬਾਅਦ ਜੇ ਆਪਾਂ ਇਹਨਾਂ ਨੂੰ ਪਾਣੀ 'ਚ ਪਾਣਾ। ਪਾਣੀ 'ਚ ਪਾ ਕੇ ਠੰਡੇ ਪਾਣੀ 'ਚ ਬਰਫ਼ ਪਾ ਲੈਣੀ ਆ ਤੇ ਉਹਦੇ ਵਿੱਚ ਇਹਨਾਂ ਨੂੰ ਪਾ ਲੈਣਾ ਕਿ ਇਹਦੇ ਵਿੱਚ ਕਰਤਨ ਜਿਹੜੀ ਉਹ ਖਤਮ ਹੋ ਜਾਵੇ। ਤੇ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰੀਏ ਤਾਂ ਇਹਦੀ ਕ੍ਰਿਸਪੀਨੈਸ ਵੀ ਉੱਦਾਂ ਹੀ ਰਵੇ। ਕ੍ਰਿਸਪੀਨੈਸ 'ਚ ਤਾਂ ਕੋਈ ਫਰਕ ਨਾ ਪਵੇ। ਅੱਛੀ ਤਰ੍ਹਾਂ ਡਿਪ ਕਰਨੇ ਤੋਂ ਬਾਅਦ ਜੇ ਆਪਾਂ ਇਹਦਾ ਮਿਕਸਚਰ ਤਿਆਰ ਕਰਾਂਗੇ। ਤੇ ਆਪਾਂ ਹੁਣ ਇਹਦਾ ਮਿਕਸਚਰ ਤਿਆਰ ਕਰਦੇ ਹਾਂ। ਆਲ ਪਰਪਸ ਫਲੋਰ ਮਤਲਬ ਕਿ ਮੈਦਾ, ਤਾਂ ਦੂਸਰਾ ਤੁਸੀਂ ਇਹਨੂੰ ਬੇਸਣ ਦੇ ਵਿੱਚ ਵੀ ਮਿਕਸਚਰ ਨੂੰ ਤਿਆਰ ਕਰ ਸਕਦੇ ਹਾਂ। ਤੇ ਮੈਦੇ ਦੇ ਆਪਾਂ 2 ਚਮਚ ਲਏ ਆ। 2 ਚਮਚ ਤਾਂ ਨਮਕ ਤੁਸੀਂ ਆਪਣੇ ਹਸਬ ਜ਼ਰੂਰਤ ਜਿੱਦਾਂ ਪਸੰਦ ਕਰਦੇ ਉਹ। ਤੇ ਇੱਕ ਲਾਲ ਮਿਰਚ ਦੀ ਚਮਚ ਐਡ ਕਰਾਂਗੇ। ਤੁਸੀਂ ਚਾਹੋ ਤਾਂ ਜ਼ਿਆਦਾ ਤੇਜ਼ ਕਰ ਸਕਦੇ ਆ। ਹਰੀ ਮਿਰਚ ਐਡ ਕਰ ਸਕਦੇ ਆ। ਤੇ ਉਸ ਤੋਂ ਬਾਅਦ ਜੇ ਜ਼ੀਰਾ ਵਗੈਰਾ ਸੁੱਕਾ ਧਨੀਆ ਕੁੱਟ ਕੇ ਕਰਸ਼ਟ ਕਰਕੇ ਇਹਨੂੰ ਮਿਕਸ ਕਰ ਲਾਂਗੇ ਆਪਾਂ। ਮਿਕਸ ਕਰਨ ਤੋਂ ਬਾਅਦ ਜੇ ਆਪਾਂ ਪਾਣੀ ਇਹ 'ਚ ਪਾਣੀ ਥੋੜ੍ਹਾ ਕਰਕੇ ਮਿਲਾਵਾਂਗੇ ਤਾਂ ਨਰਮ ਜਿਹਾ ਪੇਸਟ ਜਿਹਾ ਤਿਆਰ ਕਰ ਲਾਂਗੇ। ਤੇ ਥੋੜ੍ਹਾ ਮਿਲਾ ਕੇ ਪਾਣੀ ਠੰਡਾ ਤੇ ਅੱਛੀ ਤਰ੍ਹਾਂ ਨੂੰ ਮਿਕਸ ਕਰੀ ਜਾਵਾਂਗੇ। ਮਿਕਸ ਕਰਨੇ ਤੋਂ ਬਾਅਦ ਜੇ ਇਹਨੂੰ ਬਿਲਕੁਲ ਨਰਮ ਜਿਹਾ ਬਣਾ ਲੈਣਾ ਕਿ ਇਹਦੇ ਵਿੱਚ ਨਾ ਜਿਹੜੇ ਪਿਆਜ਼ਾਂ ਰੱਬ ਡਿਪ ਕਰੀਏ ਤੇ ਪਿਆਜ਼ਾਂ ਨੂੰ ਸਹੀ ਤਰ੍ਹਾਂ ਲੱਗ ਜਾਵੇ। ਉਸ ਤੋਂ ਬਾਅਦ ਜੇ ਆਪਾਂ ਇਹਨਾਂ 'ਚ ਪਿਆਜ਼ ਐਡ ਕਰੀ ਜਾਣੇ। ਜਦੋਂ ਅੱਛੀ ਤਰ੍ਹਾਂ ਪਿਆਜ਼ ਐਡ ਕਰ ਲਏ ਤਾਂ ਉਹਨੂੰ ਮਿਕਸ ਕਰ ਲੈਣਾ ਵਿੱਚ ਮਿਕਸਰ 'ਚ ਕਿ ਕੱਲੇ ਪਿਆਜ਼ ਤੇ ਨਾ ਲੱਗ ਜਾਵੇ ਮਿਕਸਰ ਅੱਛੀ ਤਰ੍ਹਾਂ। ਉਸ ਤੋਂ ਬਾਅਦ 'ਚ ਆਪਾਂ ਇਹਨੂੰ ਫਰਾਈ ਕਰ ਲੈਣਾ।